वाहिगुरु जी का खालसा, वाहिगुरु जी की फतेह। दास परमजीत सिंह पट्टी, पिंड डसका, जिला संगरूर, तहसील लहरागागा। हर ऐतवार नूं पिंड डसके दे विच आपां मरीजां नूं मिलदे हां, जिहड़े छोटियां तों लै के वड्डियां बीमारियां दे नाल कई कई सालां तों जूझ रहे आ, ठीक नहीं हो रहे। दवाइयां खा के होर अक ते थक चुके है, शरीर नूं होर खराब कर रहे है। वो हर ऐतवार नूं पिंड डसके दे विच मैनूं मिल के नब्ज दिखा के देसी जड़ी बूटियां दे नाल अपने रोगां दा गरंटी दे नाल इलाज करवा सकदे हो। ये जिहड़ा डसका पिंड है, ये संगरूर जिले का पिंड है, तहसील है जिहड़ी वो लहरागागा है, नेड़े शहर बुढ़लाडा भी है, बरेटा भी है, सुनाम भी है, ते लहरा गागा भी है, बुढ़लाटा भी है। ये नेड़े शहर ने। सवेरे 7 बजे तो लैके शाम दे 7 बजे तक हर ऐतवार नूं पिंड डसके दे विच आपां मरीजां नूं मिलदे हां। सो अज जिस विषय च मैं तुहाडे सामने आया, वो है नौजवानां नाल, अध खाड़ उम्र वालिआं नाल, बजुर्गां दे नाल जुड़िया होया उहनां दा गुप्त रोग, लिंग दा, इंद्री दा छोटापन, पतलापन, टेढ़ापन ते ढिल्लापन। ये चार प्रॉब्लमां दे उपर मैं वीडियो बनाउण लग्गिआं, भावें दे कि साडे समाज दे विच इन्हां चीज़ां नूं छुपाण करके साडे नौजवान बहुत आत्महत्या वल चले गए, बहुत ने अपनी जिंदगी अपने हत्थी खराब कर दित्ती गई, बर्बाद हो गए परिवार, जां कह लो उहनां दे जिन्ने विआह होए है उन्हां ने अपने पार्टनर का भी जिंदगी खराब कर ली, आपदी भी खराब कर ली, इस करके कि वह दस नहीं सके किसी नूं। इनू यह जा रोग बना दिता भी गुप्त ही रखो। सो किसी भी तुहाडा रोग है उन्हूं दसन नाल इलाज होएगा, बिना दसे तो किसी चीज़ का इलाज नहीं हुंदा हुंदा। और संगण की कोई लोड़ नहीं, जदों बीमारी होवे संगण की कोई लोड़ नहीं हुंदी, तुसीं खुल के अपना रोग दस सकते हो। पिंड डसके दे विच मैं मरीजां नूं मिलदा, कल्ले मरीजां नूं मिलदा, किसे तरह दा कोई संगत दे विच नहीं। मेरे कोले कल्ला मरीज अंदर आउंदा है, गुप्त तौर ते उहदी सारी जानकारी गुप्त रखी जांदी है, गुप्त तौर ते अंदर आउंदा है, उहनूं सारी उहदी जांच करके उस मुताबक उहनूं गरंटी दे नाल उहदा इलाज कीता जांदा है। सो वीडियो नूं अगे शेयर जरूर कर दिया करो, चैनल नूं सबसक्राइब जरूर कर लिया करो, तां जो हर एक वीडियो तुहाडे कोले पहल दे आधार ते पहुँच सके। सो हर ऐतवार नूं पिंड डसके दे विच मैं मरीजां नूं मिलदा। नौजवानां दे जिन्ने भी रोग ने, धांत है, सुपन दोष है, टाइमिंग दी दिक्कत है, नमर्दी आ गई, बिल्कुल अकड़ापन नहीं आउंदा लिंग दे विच, छोटापन है, पतलापन है, ढिल्लापन है, शुक्राणु बिल्कुल डेड हो गए है, उहनां दा गरंटी दे नाल इलाज कीता जांदा है। स्टाम्प पेपर ते गरंटी लिखा के लै सकदे हो, 10 लख तक दा नाम दे सकदा मैं। ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ। ਸੋ ਅੱਜ ਜਿਹੜਾ ਮੈਂ ਵਿਸ਼ਾ ਤੁਹਾਨੂੰ ਪਹਿਲਾਂ ਦੱਸਿਆ ਉਹ ਸ਼ਾਹੀ ਤਿੱਲਾ, ਜਿਹੜਾ ਰਾਜੇ ਮਹਾਰਾਜੇ ਸ਼ਾਹੀ ਵੈਦਾਂ ਤੋਂ ਤਿਆਰ ਕਰਾ ਕੇ ਆਪਣੇ ਲਿੰਗ ਵਾਸਤੇ ਵਰਤਦੇ ਸੀ, ਤਾਂ ਜੋ ਉਹ ਵੀ ਉਹਦੀਆਂ ਨਸਾਂ ਨੇ ਜਿਹੜੀਆਂ ਤਰੋ ਤਾਜ਼ਾ ਰਹਿਣ, ਉਹਦੇ ਵਾਸਤੇ ਤੁਸੀਂ ਤੇਲ ਘਰੇ ਬਣਾ ਸਕਦੇ ਹੋ। ਉਹ ਨੁਕਤਾ ਤੁਹਾਡੀ ਮੈਂ ਝੋਲੀ ਦੇ ਵਿੱਚ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਪਾਉਣ ਲੱਗੇ ਹਾਂ। ਸਾਰਿਆਂ ਨਾਲੋਂ ਪਹਿਲਾਂ ਜਿਹੜੇ ਤੇਲ ਲੈਣੇ ਆ ਉਹ ਨੋਟ ਕਰ ਲਓ, ਬਦਾਮ ਦਾ ਤੇਲ ਲੈ ਲੈਣਾ ਹੈ ਜੀ, 50-50 ਗ੍ਰਾਮ ਲੈ ਲਓ, 50 ਗ੍ਰਾਮ ਬਦਾਮ ਦਾ ਤੇਲ, ਤਿਲਾਂ ਦਾ ਤੇਲ, ਜੈਤੂਨ ਦਾ ਤੇਲ, ਚਮੇਲੀ ਦਾ ਤੇਲ, ਧਤੂਰੇ ਦਾ ਵੀ ਤੇਲ, ਜੋਕ ਦਾ ਤੇਲ, ਅਰਿੰਡ ਦਾ ਤੇਲ, ਲਸੁਣ ਦਾ ਤੇਲ, ਇਹ ਸਾਰੇ ਤੇਲ ਲੈ ਲੈਣੇ ਆ। ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ ਇੱਕ ਕੜਾਹੀ ਦੇ ਵਿੱਚ ਜਾਂ ਇੱਕ ਬਰਤਨ ਦੇ ਵਿੱਚ, ਉਹਨੂੰ ਉਬਲਣਾ ਧਰ ਲੈਣਾ। ਜਦੋਂ ਉਬਾਲਾ ਆਉਣ ਲੱਗ ਗਿਆ ਤਾਂ ਉਹਦੇ ਵਿੱਚ ਕੁਝ ਜੜੀ ਬੂਟੀਆਂ ਲੈ ਕੇ ਜਿਹੜੀਆਂ ਤੁਸੀਂ ਪੀਸ ਕੇ ਪਾਣੀਆਂ ਨੇ ਉਹ ਨੋਟ ਕਰ ਲਓ। ਰੇਗ ਮਾਹੀ ਲੈਣੀ ਹੈ ਤੁਸੀਂ 10 ਗ੍ਰਾਮ, ਮਾਲ ਕੰਗਣੀ ਹੈ ਜਿਹੜੀ ਉਹ ਲੈਣੀ ਹੈ 10 ਗ੍ਰਾਮ, ਰਤਨ ਜੋਤ ਲੈਣਾ 10 ਗ੍ਰਾਮ, ਗੰਡੋਏ ਸੁੱਕੇ ਹੋਏ ਪੰਸਾਰੀਆਂ ਤੋਂ ਮਿਲ ਜਾਂਦੇ ਆ 10 ਗ੍ਰਾਮ, ਅਤੇ ਇਸੇ ਤਰ੍ਹਾਂ ਤੁਸੀਂ ਜੋਕ ਦਾ ਤੇਲ ਲੈ ਸਕਦੇ ਹੋ ਜਾਂ ਜੋਕਾਂ ਵੀ ਮਿਲ ਜਾਂਦੀਆਂ ਨੇ। ਵੈਸੇ ਤੁਸੀਂ ਜੋਕ ਦਾ ਤੇਲ ਪਾ ਲੈਣਾ ਤਾਂ ਜੋਕ ਪਾਉਣ ਦੀ ਲੋੜ ਨਹੀਂ ਪੈਂਦੀ। ਵੀਰਵੋਟੀ ਹੈ ਜਿਹੜੀ ਉਹ ਲੈਣੀ ਹੈ 10 ਗ੍ਰਾਮ, ਅਕਰਕਰਾ ਇਰਾਨੀ ਹੈ ਜਿਹੜਾ ਉਹ 10 ਗ੍ਰਾਮ,
ਮਗਾਂ ਨੇ ਜਿਹੜੀਆਂ ਉਹ 10 ਗ੍ਰਾਮ, ਜਲਵੈਤਰੀ ਹੈ ਜਿਹੜੀ ਉਹ 10 ਗ੍ਰਾਮ, ਲੌਂਗ 10 ਗ੍ਰਾਮ, ਦੇਸੀ ਕਪੂਰ ਭੀਮ ਸੈਨੀ 10 ਗ੍ਰਾਮ, ਤੇ ਇਸੇ ਤਰ੍ਹਾਂ ਤੁਸੀਂ ਲੈਣੀ ਹੈ ਹਿੰਗ ਸ਼ੁੱਧ 10 ਗ੍ਰਾਮ, ਕੇਸਰ 1 ਗ੍ਰਾਮ, ਜੈਫਲ 10 ਗ੍ਰਾਮ, ਜੁੰਦ 10 ਗ੍ਰਾਮ, ਤੇ ਕੁਚਲਾ 10 ਗ੍ਰਾਮ, ਪਿਸਤਾ 10 ਗ੍ਰਾਮ, ਧਤੂਰੇ ਦੇ ਬੀਜ 10 ਗ੍ਰਾਮ, ਕਸਤੂਰੀ ਹੈ ਜਿਹੜੀ ਉਹ ਅੱਧਾ ਗ੍ਰਾਮ। ਇਹ ਸਾਰੀਆਂ ਚੀਜ਼ਾਂ ਲੈ ਕੇ ਇਹਨਾਂ ਨੂੰ ਬਰੀਕ ਦਰੜ ਲੈਣਾ। ਜਦੋਂ ਤੇਲ ਸਾਰੇ ਮਿਕਸ ਕਰਕੇ ਉਬਾਲਾ ਆ ਗਿਆ, ਇਹ ਚੀਜ਼ਾਂ ਵਿੱਚ ਮਿਲਾ ਦੇਣੀਆਂ ਨੇ। ਚੰਗੀ ਤਰ੍ਹਾਂ ਉਬਾਲਾ ਦਵਾਲੋ। ਜਦੋਂ ਅੱਧਾ ਤੇਲ ਰਹਿ ਗਿਆ, ਜੇ 400 ਗ੍ਰਾਮ ਤੇਲ ਹੈ, 200 ਗ੍ਰਾਮ ਰਹਿ ਗਿਆ ਉਬਲ ਉਬਲ ਕੇ ਹਲਕੀ ਅੱਗ ਤੇ, ਤਾਂ ਉਹਨੂੰ ਉਤਾਰ ਕੇ ਇਦਾਂ ਹੀ 10 ਕੁ ਦਿਨ ਰੱਖ ਦੇਣਾ। ਉਦੋਂ ਬਾਅਦ ਇਹਨੂੰ ਪੁਣ ਕੇ ਇੱਕ ਸ਼ੀਸ਼ੀ 'ਚ ਪਾ ਲੈਣਾ। ਇਹਦੀਆਂ 15 ਤੋਂ 20 ਬੂੰਦਾਂ ਸਵੇਰੇ, 15 ਤੋਂ 20 ਬੂੰਦਾਂ ਸ਼ਾਮ ਨੂੰ ਲਿੰਗ ਦੇ ਉੱਪਰ ਮਾਲਿਸ਼ ਕਰਨੀ ਹੈ 10 ਮਿੰਟ, 2 ਘੰਟੇ। ਉਦੋਂ ਬਾਅਦ ਪਾਣੀ ਨਾ ਲੱਗੇ। ਮੈਂ ਗਰੰਟੀ ਨਾਲ, ਦਾਅਵੇ ਨਾਲ, ਸਟਾਮ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। 1 ਮਹੀਨੇ ਦੇ ਵਿੱਚ ਜਿੱਡਾ ਮਰਜ਼ੀ ਲਿੰਗ ਦਾ ਛੋਟਾਪਣ ਹੈ, 1.5 ਇੰਚ ਲੰਬਾਈ ਇਸ ਤੇਲ ਦੇ ਨਾਲ ਲਿੰਗ ਦੀ ਵਧਦੀ ਹੈ, ਮੋਟਾਈ 1/2 ਇੰਚ, ਜਿੰਨਾ ਮਰਜ਼ੀ ਪਤਲਾਪਣ ਹੈ, ਟੇਢਾਪਣ ਹੈ, ਢਿੱਲਾਪਣ ਹੈ, ਇਹਨਾਂ ਚਾਰਾਂ ਪ੍ਰੋਬਲਮਾਂ ਨੂੰ 1 ਮਹੀਨੇ ਦੇ ਵਿੱਚ ਇਹ ਤੇਲ ਹੈ ਜਿਹੜਾ ਕਵਰ ਕਰ ਲੈਂਦਾ ਹੈ। 2 ਮਹੀਨੇ ਇਸ ਤੇਲ ਨੂੰ ਵਰਤ ਲਓ। ਮੈਂ ਦਾਅਵੇ ਨਾਲ ਕਹਿੰਦਾ, ਗਰੰਟੀ ਨਾਲ ਕਹਿੰਦਾ, ਤੁਹਾਨੂੰ ਛੋਟਾਪਣ, ਪਤਲਾਪਣ, ਢਿੱਲਾਪਣ, ਟੇਢਾਪਣ ਇਹ ਸਮੱਸਿਆ ਨਹੀਂ ਰਹੇਗੀ। ਗਰੰਟੀ ਦੇ ਨਾਲ ਤੁਹਾਡਾ ਇਹ ਹੱਲ ਘਰ ਦੇ ਵਿੱਚ ਬੈਠਿਆਂ ਵੀ ਹੋ ਸਕਦਾ ਹੈ। ਬਾਕੀ ਹਰ ਐਤਵਾਰ ਨੂੰ ਡੱਸ ਕੇ ਪਿੰਡ ਦੇ ਵਿੱਚ ਆਪਾਂ ਇਹ ਦਵਾਈ ਬਣਾ ਕੇ ਦਿੰਦੇ ਹਾਂ, ਤੁਸੀਂ ਆ ਕੇ ਲਿਜਾ ਵੀ ਸਕਦੇ ਹੋ ਤੇ ਘਰੇ ਵੀ ਬਣਾ ਸਕਦੇ ਹੋ। ਬਾਕੀ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮਰੀਜ਼ਾਂ ਨੂੰ ਮੈਂ ਮਿਲਦਾ। ਤੁਸੀਂ ਜਿਹੜੇ ਮਰਜ਼ੀ ਰੋਗ ਨਾਲ ਪੀੜਤ ਹੋ, ਕਿਤੋਂ ਠੀਕ ਨਹੀਂ ਹੋ ਰਹੇ, ਸਾਰੇ ਤਰ੍ਹਾਂ ਦੇ ਰੋਗਾਂ ਦਾ ਆਪਾਂ ਗਰੰਟੀ ਦੇ ਨਾਲ ਇਲਾਜ ਕਰਦੇ ਹਾਂ ਪਿੰਡ ਡਸਕੇ ਦੇ ਵਿੱਚ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ। ਸੋ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ, ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਅੱਗੇ ਵੀਡੀਓ ਨੂੰ ਸ਼ੇਅਰ ਕਰਦੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸੋ ਤੁਹਾਡਾ ਸਭ ਦਾ ਧੰਨਵਾਦ ਦੁਬਾਰਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।